गुजर कौर जी विछड़ गए। विछड़े जो पार निकले इतिहास लिखद नाल उथे कोई भी सिंह नजर नहीं आया। माता गुजर कौर जी समय की नजाकत वेखद्या साहबजादिया लैके थोड़ा जा अगे सफर कर दे। हालांकि जेडे तन ते उन्होंने वस्त्र पाए ने मीह दे नाल ते सरसा दे पानी दे नाल गिले हो चुके ने। जेड़ी गठड़ी मात गुर कौर गठड़ी खोल के कपड़े सुकाए फिर साहबजादियां दे वस्त्र बदले ते सफर तय किया। अगला इत इतिहास लिखद जो साहबजादे ते माता गुजर कौर जी बैठे कुछ समा लंघिया। हुण बाबा फतेह सिंह जी उम्र छोटी है ध्यान देना इना इना वेखो अडोलता बड़ी अंदर पर ख्याल करियो जेड़ा उम्र दा तकाजा है सानू भी नाल नाल ध्यान विच रखना पेगा। इत्थे कवि अल्लाह यार खां ने बड़े प्यारे बचन लिखे ने। वह कहिंदा जदों कुछ समा इत्थे बतीत होया ना साहबजादियां नूं ते मात गुजर कौर जी नूं क्योंकि उड़ीक रहे सन पिछों कोई आ जाए किसी सिख दे नाल मुलाकात हो जाए परिवार विचों कोई आ जाए पर किन्ना समा बैठन तो बाद साहबजादा फतेह सिंह जी ने मात गुजर कौर नूं सवाल किया। कहन लगे माता जी दरिया पे हमको छोड़ के राही किधर गए जेड़े साडे नाल तुरे सन करों किधर गए ने सारे सिख किथे गए ने गुरु पिता जी वड्डे भरा दरिया पे हमको छोड़ के राही किधर गए तड़फा के हाय सूर ते माही किधर गए। धन गुरु गोबिंद सिंह पातशाह जी ओ सानू इस जगह ते छड़ के किधर चले गए ने। हुण ए मासूमियत विचों निकले बोल ने एक कवि दी कल्पना है जी जेड़ी उन्हें अपनी कलम तो बयान कीती है। केंदा तड़फा के हाय सूर ते माही किधर गए अब्बा बगा के लश्कर शाही किधर गए भाई भी भूल गए हमें जो के जंग में। कहन लगे इन्हां भरावां नूं जंग दा जंग विच जूझण दा इन्हां नशा सी भी उह सानूं छड्ड के किधर चले गए उन्हां नूं साडा ख्याल ही नहीं आया। केंदे भाई भी हमें भूल गए जो के जंग में अपना ख्याल तक नहीं जो के तुफंग में। तुफंग केंदे ने बंदूक नू ते नाल जोरावर सिंह केंदा है कहन लगा साचे प्राता जिदो ना दे हाथ विच शस्त्र आ जाए ना बंदूक आ जाए ते उन्हां नू ते अपनी भी परवाह नहीं रहिंदी। तुसीं इह सब कुछ वेख्या है वेखो शस्त्र दे नाल जिदो किन्ना प्यार सी साहिबजादियां दा। आनंदपुर साहब जी दे अंदर बकायदा शस्त्रां दी जो ट्रेनिंग होंदी सी उत्थे साहिबजादियां नूं उम्र दे नाल नाल जिवें जिवें उम्र वड्डी होई शस्त्रां दा अभ्यास नालों नाल क्योंकि शास्त्र ते शस्त्र इह दोनों गुरु घर दे विच नाल नाल चले ने जी। गुरु गोबिंद सिंह साहिब जी ने अपने हाथ विच तरवार चुकी है किरपान चुकी है नहीं जो बाबे नानक दा जिक्र पढ़दे हो ते भाई साहब भाई गुरदास कहिंदे ने आसा हथ किताब कश बाबे दे हाथ विच बाबे नानक दे हाथ विच भी डंडा है। आसा कहिंदे ने डंडे नूं ध्यान देना जिहड़ी समें दी जरूरत सी बाबे नानक ने उह अपने हाथ विच रखिआ है। मेरे सतगुरु पातशाह जी ने इस समय दी नजाकत सी एवें थोड़ा जे शेर शाह सूरी तो भाज खा के कनौज दे मैदान विच आया सी ते आके धन गुरु अंगद देव पातशाह जी दे सामने खड़ा हो गया सी ते मेरे सतगुरु ने सामने तलवार धोई ते गुरु पातशाह जी ने आख्या जिथे कढ़नी चाहीदी सी उत्थे कढ़नी कोई नहीं इत्थे साडे ते सिर ते आके किरपान कढ़ना है इत्थे किरपान चुकण दा कोई लाभ नहीं। एक सूरमा बोल सकता है जी हर बंदे दे अंदर दी गल नहीं। हुण इत्थे जिहड़े बचन साहिबजादियां ने कहे साहिबजादा फतेह सिंह जी ने सारी वार्ता कही दादी नूं ते बाबा जोरावर सिंह कहिंदा वीरे घबरा ना उन्हां दे हाथ विच शस्त्र होण ते उन्हां नूं ते अपना भी चेता नहीं रहिंदा आ जाणगे। ते अगली गल फिर बाबा फतेह सिंह ने कही कहिण लगे सच वीर ने जदों साडे भरा साडे कोल आणगे कहन लगे जिस वक्त ओ साडे कोल इत्थे पुजणगे ते साहिबजादा फतेह सिंह जी कहिंदा कहन लगा आपां उहनां तों रुस के ना ओह जदों आणगे ना ते साडे कोल पुजणगे ते नहीं भज के गलवकड़ी पा लैणी नहीं आपां उहनां तों रुस के बह जाणा। जोरावर सिंह कहिंदा भी रुसना क्यों है कहिंदा इस करके क्योंकि उहनां नूं पता नहीं भी सानूं इस थां ते छड्ड के चले गए उहनां नूं साडी परवाह नहीं। ध्यान देना मैं फिर बेनती कर दिया एक कवि दी कल्पना दे विचों निकले हुए बोल ने
ਉਹ ਹਿਰਦੇ ਨੂੰ ਵੇਧ ਰਿਹਾ ਹੈ, ਬੱਚ ਸਾਹਿਬਜ਼ਾਦਿਆਂ ਦੇ ਹਿਰਦੇ ਨੂੰ ਫੋਲਦਾ ਪਿਆ ਹੈ। ਤੇ ਸੱਚ ਵਿੱਚ ਉਹ ਕਹਿੰਦਾ ਹੈ, ਉਸ ਵਕਤ ਜਦੋਂ ਸਾਹਿਬਜ਼ਾਦਿਆਂ ਦੀ ਆਪਸੀ ਗੁਫ਼ਤਗੂ ਹੋਈ, ਆਪਸੀ ਗੱਲਬਾਤ ਹੋਈ, ਕਹਿਣ ਲੱਗੇ ਸਤਿਗੁਰ ਪਾਤਸ਼ਾਹ ਜੀ ਦੇ ਫਰਜ਼ੰਦ ਆਪਸ ਵਿੱਚ ਗੱਲਾਂ ਪੇ ਕਰਦੇ ਨੇ, ਇਕਰਾਰ ਲੈਂਗੇ ਸਭਸੇ ਬੁਲਾਨਾ ਨਾ ਫਿਰ ਕਭੀ। ਜਦੋਂ ਆਣਗੇ ਨਾ, ਪਹਿਲਾਂ ਤੇ ਰੁਸ ਕੇ ਬਹਿ ਜਾਣਾ ਹੈ, ਤੇ ਜੇ ਉਹ ਸਾਨੂੰ ਮਨਾਣਗੇ, ਪਿਤਾ ਕਭੀ ਮਾਤਾ ਕਭੀ ਭਾਈ ਮਨਾਏਂਗੇ, ਕਹਿਣ ਲੱਗੇ ਗਲੇ ਸੇ ਲਗਾ ਕੇ ਹਮਕੋ ਕਹੇਂਗੇ ਬਾਰ ਬਾਰ। ਜਿਵੇਂ ਘਰ ਵਿੱਚ ਛੋਟਾ ਜਿਹਾ ਬੱਚਾ ਰੁਸ ਜਾਏ ਨਾ, ਤੇ ਧਿਆਨ ਦੇਣਾ ਮਾਂ ਗਲੇ ਨਾਲ ਲਾਉਂਦੀ ਹੈ ਤੇ ਮਾਂ ਮਨਾਉਂਦੀ ਉਹਨਾਂ ਨੂੰ। ਕਹਿੰਦੇ ਨੇ ਦੇਖੋ ਭਾਈ ਕਭੀ ਪਿਤਾ ਕਭੀ ਮਾਤਾ ਮਨਾਏਂਗੇ, ਤੇ ਨਾਲ ਬਚਨ ਕਿਆ ਕਹਿਣ ਲੱਗੇ ਗਲੇ ਸੇ ਲਗਾ ਕੇ ਹਮਕੋ ਕਹੇਂਗੇ ਬਾਰ ਬਾਰ, ਮਾਨ ਜਾਓ ਲੇਕਿਨ ਹਮ ਨਹੀਂ ਮਾਨੇਂਗੇ ਜੀਨਹਾਰ। ਗਲੇ ਨਾਲ ਲਾਣਗੇ, ਸਾਨੂੰ ਵਾਰ ਵਾਰ ਕਹਿਣਗੇ ਮੰਨ ਜਾਓ, ਪਰ ਆਪਾਂ ਇੰਨੀ ਛੇਤੀ ਨਹੀਂ ਮੰਨਣਾ, ਸਾਨੂੰ ਛੱਡ ਕੇ ਕਿਉਂ ਗਏ ਨੇ? ਉਹਨਾਂ ਨੂੰ ਪਤਾ ਨਹੀਂ ਵੀ ਸਾਡੀ ਉਮਰ ਛੋਟੀ ਹੈ, ਨਾਲ ਸਾਡੇ ਦਾਦੀ ਮਾਂ ਕਿਉਂ ਸਾਨੂੰ ਛੱਡ ਕੇ ਗਏ ਨੇ? ਤੇ ਅਗਲਾ ਬਚਨ ਕਵੀ ਲਿਖਦਾ, ਕਹਿਣ ਲੱਗੇ ਜੋਰਾਵਰ ਸਿੰਘ ਕਹਿੰਦਾ ਹੈ, ਕਹਿੰਦਾ ਵੀਰਿਆ ਕਿੰਨੀ ਕੁ ਦੇਰ ਰੁੱਸਾਂਗੇ, ਆਪਾਂ ਕਿੰਨੀ ਕੁ ਦੇਰ ਰੁੱਸ ਕੇ ਬੈਠਾਂਗੇ? ਨਹੀਂ ਆਪਾਂ ਰੁੱਸਣਾ ਨਹੀਂ, ਜੇ ਰੁੱਸ ਗਏ ਕਿਤੇ ਐਸਾ ਨਾ ਔਰ ਦੂਰ ਚਲੇ ਜਾਣ, ਆਪਾਂ ਨਹੀਂ ਰੁੱਸਣਾ। ਹਾਂ, ਰੁੱਸਣ ਦੀ ਬਜਾਏ ਉਹਨਾਂ ਦੇ ਕੋਲੋਂ ਇੱਕ ਇਕਰਾਰ ਲਵਾਂਗੇ, ਉਹਨਾਂ ਦੇ ਕੋਲੋਂ ਇੱਕ ਇਕਰਾਰ ਲਵਾਂਗੇ। ਕਿਹੜਾ? ਕਹਿੰਦੇ ਨੇ ਇਕਰਾਰ ਲੇਂਗੇ ਉਨਸੇ, ਇਕਰਾਰ ਲੇਂਗੇ ਉਨਸੇ, ਬੁਲਾਨਾ ਨਾ ਫਿਰ ਕਭੀ, ਮੁੜ ਕੇ ਕਦੀ ਸਾਨੂੰ ਭੁਲਾਣਾ ਨਾ, ਇਸ ਤਰ੍ਹਾਂ ਸਾਨੂੰ ਰਾਹ ਵਿੱਚ ਛੱਡ ਕੇ ਨਾ ਜਾਇਆ ਜੀ। ਇਕਰਾਰ ਲੇਂਗੇ ਸਭਸੇ ਬੁਲਾਨਾ ਨਾ ਫਿਰ ਕਭੀ, ਬਾਰੇ ਦਿਗਰ ਛੋੜ ਕੇ ਜਾਣਾ ਨਾ ਫਿਰ ਕਭੀ, ਹਮਕੋ ਰਾਹੋ ਮੇ ਛੋੜ ਕੇ ਨਾ ਛੱਡ ਕੇ ਮੁੜ ਕੇ ਕਰ ਲਵਾਂਗੇ। ਸਾਹਿਬਜ਼ਾਦੇ ਗੱਲਾਂ ਕਰੀ, ਅੱਲਾ ਖਾਨ ਲਿਖਦਾ ਹੈ, ਕਹਿਣ ਲੱਗੇ ਬੱਚੋਂ ਕੀ ਗੁਫ਼ਤਗੂ ਸੁਣੀ ਜੋ ਦਾਦੀ ਜਾਨ ਨੇ, ਬੇਇਖਤਿਆਰ ਰੋ ਦਿਆ ਉਸ ਵਾਲਾ ਸ਼ਾਨ ਨੇ। ਕਹਿਣ ਲੱਗੇ ਸੱਚ ਵਿੱਚ ਇੰਨੇ ਭੋਲੇਪਨ ਵਿੱਚ ਨਿਕਲੀਆਂ ਗੱਲਾਂ, ਮਾਤ ਗੁਜਰ ਕੌਰ ਦਾ ਹਿਰਦਾ ਵੀ ਵਿੰਨ ਗਈਆਂ, ਉਹਨਾਂ ਦੀਆਂ ਅੱਖਾਂ ਚੋਂ ਵੀ ਅੱਥਰੂ ਆ ਗਏ, ਉਹਨਾਂ ਦੇ ਹਿਰਦੇ ਨੂੰ ਵਿੰਨ ਗਈਆਂ। ਤੇ ਅੱਗੋਂ ਮਾਤ ਗੁਜਰ ਕੌਰ ਜੀ ਹੱਥ ਜੋੜ ਕੇ ਉੱਥੇ ਕਰਤੇ ਦੇ ਚਰਨਾਂ ਵਿੱਚ ਅਰਦਾਸ ਕਰਦੇ ਨੇ, ਕਹਿੰਦੇ ਨੇ ਆਪਣੇ ਹਿਰਦੇ ਵਿੱਚ ਸੋਚਦੇ ਨੇ, ਕਹਤੇ ਥੇ ਜੀ ਮੇ, ਜੀ ਮੇ ਹਿਰਦੇ ਵਿੱਚ, ਆਪਣੇ ਅੰਤਰ ਆਤਮੇ ਵਿੱਚ ਸੋਚਦੇ ਨੇ, ਕਹਿੰਦੇ ਕਹਤੇ ਥੇ ਜੀ ਮੇ, ਮੈਂ ਜਾਊਂ ਕਿਸ ਤਰਫ ਕੋ ਜਾਊਂ, ਮੈਂ ਉਹਨਾਂ ਨੂੰ ਲੱਭਣ ਲਈ ਕਿੱਧਰ ਜਾਵਾਂ, ਕਹਤੇ ਤੇ ਜੀ ਮੈਂ ਕਿਸ ਤਰਫ ਕੋ ਜਾਊਂ। ਕਹਿਣ ਲੱਗੇ ਬਾਪ ਕੋ ਬੇਟੋ ਕੋ ਮਾਤਾ ਕੋ ਮੈਂ ਕਿਸ ਜਗ੍ਹਾ ਸੇ ਪਾਊਂ, ਮੈਂ ਉਹਨਾਂ ਨੂੰ ਕਿੱਥੇ ਜਾ ਕੇ ਲੱਭਾਂ। ਭਾਵ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਉਹਨਾਂ ਨੂੰ ਮੈਂ ਕਿਹੜੀ ਥਾਂ ਤੇ ਜਾ ਕੇ ਲੱਭਾਂ, ਹਿਰਦੇ ਵਿੱਚ ਸੋਚ ਰਹੇ ਨੇ ਮਾਤਾ ਗੁਜਰ ਕੌਰ ਜੀ। ਤੇ ਅਗਲਾ ਬਚਨ ਕਹਿੰਦੇ ਨੇ, ਕਹਿਣ ਲੱਗੇ ਸੱਚ ਮੇਰੇ ਦਾਤਾ, ਜੇ ਇੱਥੇ ਰਾਜਪੂਤ ਆ ਗਏ, ਜੇ ਇੱਥੇ ਮੁਗਲ ਆ ਗਏ, ਤੇ ਮੈਂ ਸਤਿਗੁਰ ਫਿਰ ਕੀ ਕਰਾਂਗੀ, ਮੁਗਲੋਂ ਸੇ ਰਾਜਪੂਤੋਂ ਸੇ ਇਨਹੇ ਕੈਸੇ ਬਚਾਊਂ, ਲਖ ਤੇ ਜ਼ਿਗਰ ਲਾਲ ਕੇ ਦੋਨੋਂ ਕਹਾਂ ਛੁਪਾਂ, ਇਹਨਾਂ ਨੂੰ ਕਿੱਥੇ ਲੁਕਾਵਾਂਗੀ ਮੈਂ, ਜੇ ਇੱਥੇ ਕੋਈ ਆ ਗਿਆ ਤੇ ਮੈਂ ਇਹਨਾਂ ਨੂੰ ਲੁਕਾਵਾਂਗੀ ਕਿੱਥੇ। ਤੇ ਅੱਗੋਂ ਅੰਦਰੋਂ ਆਵਾਜ਼ ਆਈ, ਕਹਿਣ ਲੱਗੇ ਮਾਤ ਗੁਜਰ ਕੌਰ ਜੀ ਨੂੰ ਅੰਤਰ ਆਤਮੇ ਤੋਂ ਅੰਦਰੋਂ ਆਵਾਜ਼, ਉਹ ਕਹਿੰਦਾ ਬੇਟੇ ਕਾ ਮਾਲ ਹੈ ਬਹੂ ਕੀ ਕਮਾਈ ਹੈ। ਇਹ ਸਾਹਿਬਜ਼ਾਦੇ ਮੇਰੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮੇਰੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬੱਚੇ ਨੇ, ਇਹ ਉਹ ਮੇਰੀ ਬਹੂ ਭਾਵ ਮਾਤਾ ਸੁੰਦਰ ਕੌਰ ਜੀ ਦੀ ਔਲਾਦ ਨੇ। ਕਹਿਣ ਲੱਗੇ ਬੇਟੇ ਕਾ ਮਾਲ ਹੈ ਬਹੂ ਕੀ ਕਮਾਈ ਹੈ, ਹੈ ਮੇਰੀ ਲਾਖ ਪਰ ਅਮਾਨਤ ਪਰਾਈ ਹੈ, ਮੇਰੀ ਲਾਖੇ ਪਰ ਸੱਚ ਵਿੱਚ ਮੈਂ ਬੇਸ਼ੱਕ ਦਾਦੀ ਹਾਂ, ਪਰ ਜਿਦਨ ਮੈਨੂੰ ਜਵਾਬ ਦੇਣਾ ਪਏਗਾ ਪੁੱਤਰ ਨੂੰ, ਆਪਣੀਆਂ ਬਹੂ ਨੂੰ, ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂਗੇ। ਇਹ ਕਵੀ ਯਾਰ ਖਾਨ ਨੇ ਆਪਣਾ ਹਿਰਦਾ ਭਰੋ ਕੇ ਰੱਖਿਆ ਜੀ। ਵੇਖੋ ਕਿਵੇਂ ਉਹ ਸਾਰੇ ਇਤਿਹਾਸ ਨੂੰ ਪੇਸ਼ ਕਰਦੇ ਨੇ, ਜਿਵੇਂ ਜਿਵੇਂ ਪਿੰਡ ਅੱਗੇ ਵੱਧਦਾ। ਕਹਿੰਦੇ ਨੇ ਜਦੋਂ ਇੱਥੋਂ ਫਿਰ ਗੱਲਬਾਤ ਕਰਦਿਆਂ ਮਾਤ ਗੁਜਰ ਕੌਰ ਨੇ ਜ਼ਿਆਦਾ ਸਮਾਂ ਨਹੀਂ ਪਾਇਆ, ਪਤਾ ਸੀ ਕਿਤੇ ਪਿੱਛੇ ਕਿਤੇ ਫੌਜਾਂ ਨਾ ਆ ਜਾਣ, ਅੱਗੇ ਸਫ਼ਰ ਤੈਅ ਕੀਤਾ। ਕਈ ਇਤਿਹਾਸਕਾਰ ਲਿਖਦੇ ਨੇ ਬਿਰਾਹ ਵਿੱਚ ਕੁੰਮਾ ਮਾਸਕੀ ਮਿਲਿਆ, ਪਰ ਤਵਾਰੀਖ ਦੇ ਬਚਨ ਨੇ ਜੀ ਚਲਦਿਆਂ ਚਲਦਿਆਂ ਸ਼ਾਮ ਪੈ ਗਈ, ਕਿਉਂਕਿ ਸੱਤ ਪੋਹ ਦੀ ਇਹ ਸਾਰਾ ਦਿਨ ਹੈ ਜੀ ਨਿਕਲਿਆ ਜਿਹੜਾ, ਕਿਉਂਕਿ ਛੇ ਪੋਹ ਦੀ ਰਾਤ ਨੂੰ ਸਤਿਗੁਰਾਂ ਨੇ ਆਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਸੀ। ਸੱਤ ਪੋਹ ਅੰਮ੍ਰਿਤ ਵੇਲੇ ਲੈ ਕੇ ਚੱਲਦੇ ਪਏ ਨੇ,
सूरज ढलन लगा ते एक झोंपड़ी सरसा दे कंडे ते बनी हुई नजर आई, क्योंकि अंदर नहीं गए जंगल दी। मात गुजर कौर जी नदी दे नाल नाल चलदे रहे ने। इस सरसा दे कंडे ते बनी झोंपड़ी नजर आई ते इस झोंपड़ी दे अंदर मात गुजर कौर जी ने उस झोंपड़ी दे दरवाजे दे बाहर खड़े होके आवाज दिती ते उन दे अंदरों गुरु का प्यारा कुम्मा, जिन्हों असी भाई कुम्मा कहिंदे ने। इतिहास विच इन्हां दा नाम करीम बख्श भी आया। ये कहिंदे ने भी इन्हां ने अपना धर्म जिहड़ा है ओह तब्दील कीता सी। ये जिहड़ा कुम्मा मासकी है ये अपने उस छन तो बाहर निकलिया है। जो मात गुजर कौर की आवाज सुनी ते सुन के आवाज बाहर निकलिया, वेख्या भी नाल छोटे छोटे दो बच्चे ने। इन्हें मात गुजर कौर ते साहबजादियां नूं अपने घर विच अंदर बुलाया। सात संगत जी बाहरी तौर ते बहुत गरीब सी। ये सच विच जदों साहबजादे ने माता नूं आख्या ना भी भुख बड़ी लगी है, इन्हें घर विच इन्ना भी नहीं सी भी साहबजादियां नूं कुछ खवा सके। बड़ी गरीबी सी, पर गरीबी बाहरी तौर ते सी जी। मैं कहना इन्दे जिन्ना अमीर कोई नहीं सी, जिन्हें समय दे अंदर, क्योंकि सात संगत समा लंघे ते संसार दुनिया दे अंदर बड़े लोग ने जेडे बोलदे ने ते कहंदे ने असीं हुंदे ते कर लैंदे, पर समा रहिंदिया जेड़ा सेवा निभा जाए उहदी वर्गी सेवा कोई नहीं। परवाह नहीं कीती अपनी, उहने मात गुजर कौर ते साहबजादियां दे लई नाल थोड़ी दूर ते नगर है जी उत्थे गया। उत्थे लक्ष्मी ब्राह्मणी ए वी कल्ली रहिंदी सी। इतिहास लिखदा तारीख लिखदी कल्ली सी। इहदी बड़ी नेड़ता सी छज्जू इहदे नाल, कुम्मे मासकी दे नाल। ए क्योंकि ए पतन दा इलाका सी जी। जदों कदे सरसा नूं पार करना हुंदा सी ते इह कुम्मा जिहड़ा सी इह इहदी बेड़ी सी जी। ਇਹ ਮਾਤਾ ਨੇ ਲਕਸ਼ਮੀ ਨੇ ਕਈ ਵਾਰੀ ਪਾਰ ਲੰਘਣਾ ਤੇ ਕਹਿ ਦੇਣਾ ਵੀ ਕੁੰਮਿਆ ਕਦੀ ਜ਼ਰੂਰਤ ਹੋਵੇ ਕਿਸੇ ਚੀਜ਼ ਦੀ ਤੇ ਸ਼ਰਮਾਈ ਨਾ ਬੋਲ ਦੇਈ, ਦੇਖ ਤੇਰਾ ਵੀ ਕੋਈ ਨਹੀਂ ਤੇ ਮੇਰਾ ਵੀ ਕੋਈ ਨਹੀਂ। ਇਹ ਕੁੰਮਾ ਜਦੋਂ ਇਹਦੇ ਘਰ ਗਿਆ ਜਾ ਕੇ ਇਹਨੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਮਾਤ ਗੁਜਰ ਕੌਰ ਤੇ ਸਾਹਿਬਜ਼ਾਦੇ ਮੇਰੇ ਘਰ ਆਏ ਨੇ, ਮੇਰੇ ਘਰ ਵਿੱਚ ਖਾਣ ਲਈ ਕੁਝ ਨਹੀਂ। ਕਹਿੰਦੇ ਨੇ ਰਾਤ ਦਾ ਵਕਤ ਸੀ, ਦਿਸਦਾ ਇਹਨੂੰ ਘੱਟ ਸੀ। ਇਹਨੇ ਉਸ ਵਕਤ ਜੋ ਕੁਝ ਘਰ ਵਿੱਚ ਸੀ ਰੁੱਖਾ ਮਿੱਸਾ ਤਿਆਰ ਕਰਕੇ ਤੇ ਇਹਨੇ ਦਿੱਤਾ ਤੇ ਨਾਲ ਬਚਨ ਕਿਹਾ ਵੀ ਮੈਂ ਸਵੇਰੇ ਆਵਾਂਗੀ, ਨਾਲੇ ਸਵੇਰੇ ਬਣਾ ਕੇ ਲਕਸ਼ਮੀ। ਕੋਈ ਇਤਿਹਾਸਕਾਰ ਲਿਖਦੇ ਨੇ ਇੱਥੇ ਗੰਗੂ ਆਇਆ ਸੀ ਜੀ ਇਹਦੇ ਘਰ ਵਿੱਚ। ਗੰਗੂ ਸਦ ਹੁਣ ਇੱਥੇ ਇਤਿਹਾਸ ਕਵੀ ਦੂਨਾ ਸਿੰਘ ਹੰਡੂਰੀਆ ਨੇ ਦੋ ਜਣਿਆਂ ਦਾ ਜ਼ਿਕਰ ਕੀਤਾ ਹੈ, ਕਿਉਂਕਿ ਸਮਕਾਲੀ ਸੀ ਜੀ। ਕਵੀ ਦੂਨਾ ਸਿੰਘ ਹੰਡੂਰੀਆ ਜਿਹੜਾ ਹੈ ਉਹ ਸਮਕਾਲੀ ਕਵੀ ਸੀ। ਜਦੋਂ ਸਤਿਗੁਰ ਨੇ ਆਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਨਾ, ਇਹ ਗੁਰੂ ਸਾਹਿਬ ਦੇ ਨਾਲ ਸੀ, ਕਿਉਂਕਿ ਕਵੀ ਸੀ ਲੇਖਕ ਸੀ ਤੇ ਸਾਹਿਬ ਨੇ ਆਖਿਆ ਸੀ ਨਾਲ ਰਹੀ ਜੋ ਕੁਝ ਹੋਏਗਾ ਤੂੰ ਉਹਨੂੰ ਆਪਣੀ ਕਲਮ ਦੇ ਨਾਲ ਲਿਖਣਾ ਹੈ। ਧਿਆਨ ਦੇਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ 52 ਕਵੀ ਸਨ ਜੀ। ਜਿਹਦੇ ਸਤਿਗੁਰ ਪਾਤਸ਼ਾਹ ਜੀ ਨੇ ਜਦੋਂ ਪੌਂਟਾ ਸਾਹਿਬ ਦੀ ਧਰਤੀ ਵਸਾਈ, ਇੱਥੇ ਵੇਖੋ ਮੇਰੇ ਸਤਿਗੁਰ ਨੇ ਜਿਹੜਾ ਖਜ਼ਾਨਾ ਜਿਹੜਾ ਗ੍ਰੰਥ ਉਹਨਾਂ ਕਵੀਆਂ ਦੇ ਕੋਲੋਂ ਲਿਖਵਾਇਆ ਸੀ ਦਾਤਾਰ ਪਿਤਾ ਜੀ ਨੇ, 9 ਟਨ ਉਹਦਾ ਵਜ਼ਨ ਸੀ ਜੀ। ਧਿਆਨ ਦੇਣਾ ਉਹ ਜਿਹੜਾ ਉਹਦੇ ਵਿੱਚ ਰੁੜ ਗਿਆ ਸੀ ਸਰਸਾ ਦੇ ਵਿੱਚ। ਹੁਣ ਇਹ ਬਹੁਤ ਕੁਝ ਖਜ਼ਾਨਾ ਸੀ ਉਹਦੇ ਅੰਦਰ। ਇਤਿਹਾਸ ਲਿਖਦਾ ਵੀ ਇੰਨਾ ਖਜ਼ਾਨਾ, ਖਜ਼ਾਨੇ ਦਾ ਮਤਲਬ ਹੈ ਸ਼ਬਦੀ ਤੌਰ ਤੇ, ਗਿਆਨ ਤੌਰ ਤੇ ਉਹਦੇ ਅੰਦਰ ਬਹੁਤ ਕੁਝ ਲਿਖਿਆ ਹੋਇਆ ਸੀ। ਹੁਣ ਇਹਨਾਂ ਵਿੱਚੋਂ ਜਿਹੜਾ ਦੂਨਾ ਸਿੰਘ ਹੰਡੂਰੀਆ ਸੀ ਉਹਨੇ ਬਾਅਦ ਵਿੱਚ ਸਾਰਾ ਬਿਰਤਾਂਤ ਲਿਖਿਆ। ਉਹਨੇ ਦੋ ਜਣਿਆਂ ਦਾ ਜ਼ਿਕਰ ਕੀਤਾ ਜੀ, ਇੱਕ ਤੇ ਗੰਗੂ ਦਾ, ਦੂਜਾ ਪੰਮੇ ਦਾ। ਹਾਲਾਂਕਿ ਉਹ ਜ਼ਿਕਰ ਕਰਦਾ ਵੀ ਇਹਦਾ ਚਾਚੇ ਦਾ ਮੁੰਡਾ ਸੀ ਜੀ ਗੰਗੂ, ਪਰ ਜਿਹੜੇ ਤਾਰੀਖ ਦੇ ਬੋਲ ਨੇ ਗੰਗੂ ਕੁੰਮੇ ਦੇ ਘਰ ਵਿੱਚ ਆਇਆ। ਇਹਨੇ ਅਗਲੀ ਗੱਲ ਕਹੀ ਵੀ ਮੇਰਾ ਘਰ ਇੱਥੋਂ ਨਜ਼ਦੀਕ ਹੈ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਤੁਸੀਂ ਮੇਰੇ ਨਾਲ ਚੱਲੋ। ਤੇ ਸਾਹਿਬਜ਼ਾਦੇ ਕਿਉਂਕਿ ਗੁਰੂ ਘਰ ਦੇ ਅੰਦਰ ਰਿਹਾ ਸੀ, ਮਾਤਾ ਜੀ ਜਾਣਦੇ ਸਨ ਤੇ ਸਾਹਿਬਜ਼ਾਦੇ ਵੀ ਜਾਣਦੇ ਸਨ, ਤੇ ਬਾਬਾ ਜ਼ੋਰਾਵਰ ਸਿੰਘ ਕਹਿੰਦਾ ਤੂੰ ਸਾਨੂੰ ਸਾਡੇ ਪਿਤਾ ਗੁਰੂ ਦੇ ਨਾਲ ਮਿਲਾਏਗਾ। ਧਿਆਨ ਦੇਣਾ ਜੀ ਇਹ ਚਾਹੁੰਦਾ ਤੇ ਮਿਲਾ ਸਕਦਾ ਸੀ ਜੀ। ਇਹ ਰੋਪੜ ਨੂੰ ਜਾਣ ਦੀ ਬਜਾਏ, ਕਿਉਂਕਿ ਇਹਨੂੰ ਖਬਰ ਸੀ ਵੀ ਸਤਿਗੁਰ ਰੋਪੜ ਵਾਲੀ ਸਾਈਡ ਤੇ ਗਏ ਨੇ, ਰੋਪੜ ਉੱਥੋਂ ਬਿਲਕੁਲ ਨਜ਼ਦੀਕ, ਉਸ ਸਾਈਡ ਨੂੰ ਜਾਣ ਦੀ ਬਜਾਏ ਇਹ ਘੁਮਾ ਫਿਰਾ ਕੇ ਆਪਣੇ ਘਰ ਵੱਲ ਲੈ ਚੱਲਿਆ। ਉਹਦਾ ਇੱਕ ਕਾਰਨ ਸੀ ਜੀ, ਜਦੋਂ ਇੱਥੇ ਮਾਤਾ ਜੀ ਨੇ ਚੂੜੀਆਂ ਲਾ ਕੇ ਦਿੱਤੀਆਂ ਨਾ ਆਪਣੇ ਹੱਥਾਂ ਵਿੱਚੋਂ, ਤੇ ਇੱਕ ਆਰਸੀ ਮਾਤਾ ਜੀ ਨੇ ਉਂਗਲ ਵਿੱਚ ਪਾਉਣ ਵਾਲੀ ਜਿਹੜੀ ਜਿਵੇਂ ਅੰਗੂਠੀ ਹੁੰਦੀ ਹੈ ਨਾ ਜੀ, ਉਂਗਲ ਵਿੱਚ ਪੈਂਦੀ ਉਹ ਮੋਟੀ, ਉਹਦੇ ਉੱਤੇ ਇੱਕ ਸੀਸਾ ਲੱਗਾ ਹੁੰਦਾ।
ਉਹ ਆਰਸੀ ਮਾਤਾ ਜੀ ਨੇ ਆਪਣੇ ਖੁਰਜੀ ਦੇ ਵਿੱਚੋਂ ਜਿਹਦੇ ਵਿੱਚ ਪੈਸੇ ਸੀ, ਧਨ ਸੀ, ਮੋਹਰਾਂ ਸੀ, ਉਹ ਲਾ ਕੇ ਮਾਤ ਗੁਜਰ ਕੌਰ ਜੀ ਨੇ ਲਕਸ਼ਮੀ ਬ੍ਰਾਹਮਣੀ ਨੂੰ ਦਿੱਤੀ ਸੀ। ਹੁਣ ਜਦੋਂ ਇਹਨੇ ਉਹ ਵੇਖ ਲਿਆ ਤੇ ਇਹਦਾ ਮਨ ਸੱਚ ਵਿੱਚ ਇੱਥੇ ਹੀ ਡਾਵਾਂਡੋਲ ਹੋ ਗਿਆ ਜੀ। ਸਾਧ ਸੰਗਤ ਬੜਾ ਔਖਾ ਹੈ। ਮੇਰੇ ਸਤਿਗੁਰ ਨੇ ਐਵੇਂ ਬਾਣੀ ਵਿੱਚ ਨਹੀਂ ਆਖਿਆ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦੈ ਦਿਸ ਜਾਏ। ਇਸ ਮਨ ਦਾ ਕੋਈ ਭਰੋਸਾ ਨਹੀਂ ਜੇ ਜੀ, ਇਹ ਨਾ ਡੋਲੇ ਤੇ ਅਰਬਾਂ ਕਰੋੜਾਂ ਤੇ ਨਹੀਂ ਡੋਲਦਾ, ਜੇ ਡੋਲਣ ਲੱਗੇ ਤੇ ਚੰਦ ਰੁਪਈਆਂ ਤੇ ਵੀ ਡੋਲ ਜਾਂਦਾ ਹੈ। ਇਸ ਮਨ ਦਾ ਕੋਈ ਵਿਸਾਰ ਨਹੀਂ। ਤਾਂ ਹੀ ਸਤਿਗੁਰ ਨੇ ਕਿਹਾ ਬਾਣੀ ਵਿੱਚ, ਮਨ ਖਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਪਾਤਸ਼ਾਹ ਕਹਿੰਦੇ ਨੇ ਤੂੰ ਬੜਾ ਉਤਪਾਤ ਕਰਨਾ ਹੈ, ਹੇ ਮਨ ਖੋਤੇ ਤੇਰਾ ਨਹੀਂ ਭਰੋਸਾ ਕੀਤਾ ਜਾ ਸਕਦਾ, ਤੂੰ ਬਹੁਤ ਉਤਪਾਤ ਕਰਦਾ, ਤੇਰੀ ਹਾਲਤ ਖੋਤੇ ਵਰਗੀ ਏ। ਜਿਵੇਂ ਖੋਤੇ ਦੇ ਉੱਤੇ ਧਨ ਪਦਾਰਥ ਲੱਦ ਦਿਓ ਤੇ ਖੋਤਾ ਟਿਕ ਜਾਂਦਾ ਹੈ, ਖਾਲੀ ਹੋਵੇ ਤੇ ਲੱਤਾਂ ਤੇ ਦੁਲੱਤੀਆਂ ਮਾਰਦਾ ਹੈ। ਸੱਚ ਹੈ ਇਸ ਮਨ ਤੇ ਪਰਮਾਤਮਾ ਦੇ ਰੱਬ ਦੇ ਗੁਣਾਂ ਦਾ ਭਾਰ ਲੱਦ ਦਿਓ ਤੇ ਇਹ ਸੱਚ ਵਿੱਚ ਦੁਲੱਤੀਆਂ ਮਾਰਨ ਤੋਂ ਗੁਰੇਜ਼ ਕਰਦਾ ਹੈ, ਨਹੀਂ ਤੇ ਬਹੁਤ ਭੜਕਾਉਂਦਾ ਹੈ ਮਨ। ਇਸ ਮਨ ਨੂੰ ਸਤਿਗੁਰ ਨੇ ਐਵੇਂ ਥੋੜਾ ਮਨ ਨੂੰ ਲੈ ਕੇ ਅੱਧੀ ਤੋਂ ਜ਼ਿਆਦਾ ਬਾਣੀ ਮਨ ਨੂੰ ਸੰਬੋਧਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਤਿਗੁਰ ਨੇ ਮਨ ਨੂੰ ਰਾਜਾ ਆਖਿਆ ਤੇ ਮਨ ਨੂੰ ਮੰਗਤਾ ਵੀ ਆਖਿਆ। ਸਾਹਿਬ ਕਹਿੰਦੇ ਨੇ ਮਨ ਦਾਤਾ ਮਨ ਮੰਗਤਾ ਮਨ ਸੋ ਗੁਰ ਕਰਤਾ। ਇਹ ਮਨ ਦੀ ਅਵਸਥਾ ਜੀ। ਹੁਣ ਇਹਦਾ ਮਨ ਇੱਥੇ ਡੋਲਿਆ, ਜਦੋਂ ਮਨ ਡੋਲਿਆ ਨਾ ਇਹਦਾ ਧਿਆਨ ਉਸ ਖੁਰਜੀ ਵੱਲ ਗਿਆ। ਇਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲਿਆ, ਆਪਣੇ ਘਰ ਲਿਆ ਕੇ ਕਵੀ ਦੂਨਾ ਸਿੰਘ ਲਿਖਦਾ ਇਹਨੇ ਰਾਤ ਨੂੰ ਨਾ ਸ਼ਾਮ ਰਾਤ ਨਗਰ ਦੇ ਬਾਹਰ ਇਹਨੇ ਖੜਾ ਕਰ ਦਿੱਤਾ ਜੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ। ਕਹਿੰਦਾ ਮੈਂ ਨਗਰ ਵਿੱਚ ਫੇਰਾ ਪਾ ਕੇ ਆਵਾਂ, ਕੋਈ ਵੇਖਦਾ ਤੇ ਨਹੀਂ। ਇਹ ਛੁਪਦੇ ਛੁਪਾਂਦੇ ਘਰ ਵਿੱਚ ਲੈ ਕੇ ਗਿਆ, ਰਾਤ ਨੂੰ ਇਹਨੇ ਖਾਣ ਲਈ ਕੁੱਝ ਨਾ ਦਿੱਤਾ। ਧਿਆਨ ਦੇਣਾ, ਸਾਰਾ ਦਿਨ ਸਫ਼ਰ ਕਰਦੇ ਨੇ, ਰਾਤ ਨੂੰ ਖਾਣ ਲਈ ਕੁੱਝ ਨਾ ਦਿੱਤਾ। ਤੇ ਮਾਤ ਗੁਜਰ ਕੌਰ ਨੇ ਆਖਿਆ ਗੰਗੂ ਸਾਹਿਬਜ਼ਾਦਿਆਂ ਨੂੰ ਭੁੱਖ ਲੱਗੀ ਕੁੱਝ ਖਾਣ ਲਈ। ਫਿਰ ਕਹਿੰਦੇ ਨੇ ਗੰਗੂ ਗਿਆ ਤੇ ਜਿਹੜੀ ਰੋਟੀ ਲੈ ਕੇ ਆਇਆ ਨਾ